अभी हम तीन पैकेट लेंगे। एक भी जो पैकेट खोल ला ना सारे लो जी, तीनने जे ना निकल गए पैकेट, नो लेने से केड़ा खोलना अपन। बड़े थे याद रखे कपड़े चेंज करके देखे ना माशाल्लाह, चेक करो सी दसना कमेंट है क्यों जे लग रहे नेगे मेनू इसने इनना दे लिखी हुई ते प्राइस ता भी होना ना जी, या कलर मेनू मिल तो प्यारा लगेगा। बिलकुल ठीक ठाक हो गए, अलहमदुलिल्लाह जी असि बिलकुल ठीक ठाक आ गए। जिस तरह कल आले व्लॉग देखे होना माशाल्लाह, असि फैसलाबाद ना सूट लाया सीगे सेल करने वास्ते, सुबह सुबह पहले गाहक चाचू जान और ही बने ने गए। मेरे गिफ्ट ने ना अद्धे अनबॉक्स आज करने ने, हाले तक एक ही जमनो शॉपिंग ना भी करी जाना फिर भी जेना कोई नहीं मसला सी, क्योंकि माशाल्लाह गिफ्ट जेने सानू जे सिस्टर ने भेजे ना बहुत ही प्यारे जेना गिफ्ट आ सूट बिगिनर, मैं अली तक एक गिफ्ट जेना ना खुद देखया, दूसरे अली खोले नहीं ने, अबू जान ने देखे सी लाग देसा ही माशाल्लाह जेने बहुत बड़े जबरदस्त गिफ्ट चीजें भेजी ने, अल्लाह पाक उन्हें हमेशा खुश रखे, आमीन आमीन। मैं जेने अपने वास्ते ऐसा ना सूट लेने लगया नहीं चाचू जी, माशाल्लाह बहुत प्यारा कलर हैगा, मैं की प्यारा ही लेने ईद पे पावांगे। हां जबरदस्त हैगा ते अच्छा थले अगे भी मैं दो सूट गिफ्ट आए ने, सिलाई करने भी जेना बेचो जेना कलर बड़े प्यारे ने, एक ए हो जे इनके नाल दा सेम बोस्की कलर और एक जेड़ा नीला कलर आ। अच्छा ते मेरे बहन भाई सोचते रहे होंगे असल ने आई सारीयां चीजां जेडियां ने घर क्यों लाई होई ना, असल ते जिवें के दानू कल भी दसिया सीगा के अपने या बाहर रोड़ी वगैरह खिलारी होई ना होंदे ते अज कंक्रीट वगैरह पवा के फर्श जेड़ा ना पक्का करवावन लगे हैं, जिस तरह के ए लगे हुआ हैगा ते उत्थे जेड़ा ना फटियां दी बाहर सेटिंग वगैरह बाद कर लवांगे, क्योंकि अज अंकल मिस्त्री ने आना है तकरीबन कह रहे सी 12 बजे ना मैं आ जावांगा, उन्हां कोई ना फैमिली च बीमार सीगा ते उंदी दवाई वगैरह उन्हां लवन जाना सी, कहते मजदूर नू लैके 12 बजे मैं आ जावांगा, अजे रोड़ी दी सेटिंग वगैरह करांगे, उधरों समान भी जाके होनी खरीद लेना हैगा, देखने आगे अगे ते उधरों अज ही तुहानू एक और जेड़ा ना गिफ्ट अनबॉक्स करके दिखावांगे। चार तकरीबन नेगे साढ़े को चार सीगे, तीन एक पहले अनबॉक्स करता हुआ तीन हाली तक पे नेगे, अज जिहड़ा सारे नो वड्डे वाला हैगा वो अनबॉक्स इंशाल्लाह ताला करने हैं। तो माशाल्लाह जी अल्लाह पाक का शुक्र है, जेडे कल असी सूट ले आए समझ लो ना चू अद्धे सूट जेडे ना सेल हो गए, कुछ चाचू जान और ले लेने ते एक आंटी सुबह सुबह आई सी चार सूट मरदावे वो कढ़ा के रखा गई हैगी, उन्होंने हाले तक प्राइस दे जेड़ा ना फाइनल नहीं किया, लेकिन अम्मी जान उन्होंने दसता है कि असी ना हाल जहाँ सूट हैगा उतो 1500-1500 का लाया, अगर तुम जी इन बचत सू देनी मुनासिब नसब दे दौ, फिर वो अगे जेना देवे उत्ते जिमें 100 रुपया 150 रुपया इतनी बचत सू बड़ी हैगी। ते चाचू जान और ने हाले जेना सूट पसंद किए ने गे अलग अलग पे ने गे ते ए खुले हुए पे ने बाद जेना अम्मी जान लपेट के उत्थे रखती हैं देन गया, ते चार सूट वो दूसरे अलग करके रखते हुए ने, वो तीन फ्राकां भी निकलियां अपने ये भी गाहक जेना हुण आने ने गे, आंटी आईया सीगे लेकिन अम्मी जान और ही गया सी चाचू जा जान ईदी देन ईदी दे, मैं नहीं ब्लॉग बना रहा आबू जान अजकल बना रहे ने गे कि जेडे रिश्तेदार ईद वगैरह दे जा रहे ना, आबू जान के चैनल से जाके देखे जे अहमद फैमिली ब्लॉग ते दादा जान भी आए फिर से नहीं गए, वो भी चेक कर रहे ने सूट, देखो ऐसे तरह अगर बाई सेटिंग हो जाए तो बड़ी वीआईपी यकीन कर दो जबरदस्त सेटिंग हो जानी है, सारी जो फर्श वगैरह लग गया साफ सफाई होगी उत्थे सारिया चीज़ों की इस तरह सेटिंग करांगे इंशाल्लाह। बाकी चाचू जान और शॉपिंग करके जा रहे हैं कि तो सुबह सुबह आबू जान ने ना अज फिर नवी सब्जियां जी मंडियों मंगवाइया सी, मटर भी और आए ने गए, मिर्चा भी तो बाकी इन चने भी, हाँ चने भी आ गए, लसन जेड़ा है ना ये भी मंगवाया सी, अबू जान हुण भी ये पट के बेच ही जा रहे ने कि हालांकि हुण तां तैयार होना है लसन आ देखिया जी बिच गुटियां ही बड़ी हुई फैमिली के लिए महंगी शॉपिंग जी जी जी, जाके अहमद फैमिली व्लॉग ए वीडियो मुकम्मल वाच करने लिए अहमद फैमिली व्लॉग चैनल जहाँ से विजिट करो, क्योंकि अबू जान जेडे जो ईदी देवन जाते हैं कितने उतो जाना व्लॉग बनाया करेंगे रिश्तेदार वाले जो जाना है, क्योंकि मैं जहाँ आ गया फिर अपने घर के हाली तक काम वगैरह शुरू हो रहे जिम्मे तुम दस इतने आप फर्श वगैरह जेना लवावन लगे आगे इतों का जेना काम की जेना व्लॉग इंशाल्लाह ताला शेयर किया करा, तो अज हम आते हैं अंकल मिस्त्री पहले तो जेड़ा ना कोई इंतजाम करने आ कि जिमें कि खड़े ने ना अपने पौधे इन्हें साइडा तो कितनी कितनी किमें किमें गमला बनाना है भी, तो यह तो इतों अबू जान पटने पैने ने गुलाब ए तो पटने ही पैने गमले लाल ने चाचू याद और पैने गमले मैं ले आवागा
ਗਮਲਿਆਂ 'ਚ ਲਾ ਲੈਂਦੇ ਹਾਂਗੇ ਅਤੇ ਉਸ ਤੋਂ ਬਾਅਦ ਅੱਗੇ ਫਿਰ ਕਿਤੇ ਸ਼ਿਫਟ ਕਰਾਂਗੇ ਜਦੋਂ ਬਣ ਗਿਆ ਇਹ ਫਰਸ਼। ਅਸਲ 'ਤੇ ਨਾ ਰਾਤ ਨੂੰ ਅੱਬੂ ਜਾਨ ਕਹਿ ਰਹੇ ਸੀ ਇੱਥੇ ਨਾ ਦੀਵਾਰ ਸਾਨੂੰ ਬਣਾਉਣੀ ਪੈਣੀ ਇੱਥੇ ਇੱਕ ਅਤੇ ਇੱਕ ਇੱਥੇ ਦੇ ਉੱਤੇ ਹੀ ਨਾਲੀ ਦੇ ਨਾਲੀ ਜੇ ਉੱਚੀ ਕਰਨੀ ਪਵੇਗੀ ਕਿ ਉੱਤੇ ਸਲੇਪਾਂ ਪਾ ਕੇ ਬਰਾਬਰ ਕਰ ਲਈ ਸਾਡਾ ਜਾਂ ਇੱਤਾਂ ਤੱਕ ਅੱਗੇ ਫਿਰ ਇਹ ਸੈਟਅਪ ਬਣ ਜਾਵੇਗਾ ਸਾਰਾ। ਅੱਗੇ ਬੰਦਾ ਜਾਂ ਇੱਥੇ ਸੀੜੀਆਂ ਬਣਾ ਲੈਂਦਾ ਹੈਗਾ, ਗਾਹਕ ਜਿਹੜਾ ਹੈਗਾ ਉਹ ਸੀੜੀਆਂ ਚੜ੍ਹ ਕੇ ਅੱਗੇ ਇੱਥੇ ਪੱਟੇ ਲੱਗੇ ਹੋਣ ਇਤਨੀ ਅੱਗੋਂ ਸਪੇਸ ਹੋਵੇ ਜਿੱਥੇ ਗਾਹਕ ਖਲੋ ਕੇ ਨਾ ਚੀਜ਼ਾਂ ਖਰੀਦ ਸਕੇ, ਇੱਥੇ ਸਾਰੀਆਂ ਚੀਜ਼ਾਂ ਇੰਨਾ ਸੈਟਅਪ ਹੋ ਜਾਵੇਗਾ। ਲੇਕਿਨ ਇੱਥੇ ਇੱਟਾਂ ਕਾਫੀ ਲੱਗ ਜਾਣੀਆਂ, ਹੁਣ ਦੇਖਣੇ ਹਾਂ ਜੇ ਕੀ ਨਿਜ਼ਾਮ ਬਣਦਾ ਹੈਗਾ। ਲੇਕਿਨ ਇੱਕ ਵਾਰੀ ਫਰਸ਼ ਜਿਹੜਾ ਨਾ ਇਹ ਹਰ ਹਾਲਾਤ 'ਤੇ ਲਵਾਉਂਦੇ ਹਾਂ ਕਿ ਅੱਜ ਜਗ੍ਹਾ ਜਿਹੜੀ ਸਾਫ਼ ਸੁਥਰੀ ਹੋ ਜਾਵੇ, ਅਗਰ ਹੋ ਸਕਿਆ ਸੀਮਿੰਟ ਕੁਛ ਬਚਿਆ ਨਾ ਤਾਂ ਇਹ ਜਿਹੀ ਜਗ੍ਹਾ ਪਲਸਤਰ ਵੀ ਤੋਂ ਕਰਵਾ ਲਵਾਂਗੇ ਕਿ ਜਿਹੜੇ ਨਾ ਗੰਦੀ ਲੱਗਦੀ ਹੈਗੀ, ਇੱਧਰੋਂ ਵੀ ਐਵੇਂ ਗੰਦੀ ਲੱਗਦੀ। ਇਹਦੇ ਨਾਲ ਵਾਰ ਵਗੈਰਾ ਦਿਵਾਉਣੇ ਜਦੋਂ ਇੱਟਾਂ ਲਈਆਂ ਨਾ ਤਕਰੀਬਨ ਸਾਰੇ ਕਿੱਟ ਹੋਵੇ ਉਹ ਵੀ ਸਾਡਾ ਕੰਮ ਹੋ ਜਾਣਾ ਅਤੇ ਇਹ ਲਵ ਜਿਹੜਾ ਹੋ ਜਾਵੇਗਾ ਇਨਸ਼ਾਲਾ ਇਨਸ਼ਾਲਾ। ਅਤੇ ਬਾਕੀ ਕੁਛ ਦਿਨਾਂ 'ਤੇ ਆਪਣੇ ਅਨਾਰ ਹੀ ਬਸ ਆਏ, ਚੈੱਕ ਕਰੋ ਜੀ ਕਿੰਨੇ ਵੱਡੇ ਵੱਡੇ ਜਿਹੜੇ ਨਾ ਇਹ ਡੋਡੀਆਂ ਜਿਹੀਆਂ ਦੀਆਂ ਹੋ ਗਈਆਂ ਨੇ, ਹੁਣ ਬਸ ਇਹਦੇ ਫੁੱਲ ਖਿੜਨਗੇ ਅਤੇ ਇਹ ਥੱਲੇ ਵਾਲਾ ਜਿਹੜਾ ਨਾ ਇਹ ਅਨਾਰ ਬਣ ਜਾਣਾ, ਇਹ ਥੱਲੇ ਵਾਲਾ ਜਿਹੜਾ ਹਿੱਸਾ ਉੱਤੋਂ ਫੁੱਲ ਖਿੜ ਕੇ ਗਿਰ ਜਾਵੇਗਾ। ਅਤੇ ਬਹੁਤ ਪਿਆਰੇ ਪਿਆਰੇ ਜਿਹੜੇ ਨਾ ਇਹਦੇ ਡੋਡੀਆਂ ਲੱਗੀਆਂ ਹੋਈਆਂ ਨੇ, ਚੈੱਕ ਕਰੋ ਜੀ ਉੱਥੇ ਵੀ ਲੱਗੀਆਂ ਹੋਈਆਂ। ਜਿਸ ਤਰ੍ਹਾਂ ਇਹਨਾਂ ਦਾ ਕਲਰ ਹੈ ਨਾ ਡੋਡੀਆਂ ਦਾ, ਐਵੇਂ ਅਨਾਰਾਂ ਦਾ ਕਲਰ ਹੋਣਾ ਹੈਗਾ। ਇਹ ਸਾਰੀ ਨਜ਼ਰ ਆ ਰਹੀਆਂ ਨੇਗੀਆਂ, ਭਰਿਆ ਹੋਇਆ ਹੈਗਾ ਪੌਦਾ ਮਾਸ਼ਾਅੱਲਾ। ਪੌਦਾ ਨਹੀਂ ਇਹਨੂੰ ਦਰਖਤ ਹੀ ਕਹਿਣਾ, ਅਨਾਰਾਂ ਦਾ ਦਰਖਤ ਜਿਹੜਾ ਇਹਨਾਂ ਡੋਡੀਆਂ ਨਾਲ ਭਰਿਆ ਹੋਇਆ ਹੈਗਾ। ਅਤੇ ਆਪਣਾ ਫਰਸ਼ ਲੱਗਣ ਤੋਂ ਬਾਅਦ ਇਨਸ਼ਾਅੱਲਾ ਤਾਲਾ ਦੇਖਾਂਗੇ ਮਹੀਨੇ ਜਾਂ ਦੋ ਮਹੀਨੇ ਜਾਂ ਤਿੰਨ ਮਹੀਨਿਆਂ ਤੱਕ ਜਿਵੇਂ ਗੁੰਜਾਇਸ਼ ਬਣੀ ਨਾ, ਫਿਰ ਇਨਸ਼ਾਅੱਲਾ ਤਾਲਾ ਆਪਣੀ ਸ਼ੋਪ ਅੱਬੂ ਜਾਨ ਦੇ ਥੱਲੇ ਨਾ ਆਪਾਂ ਪੱਥਰ ਲਵਾਉਣਾ। ਹਾਂ ਜ਼ਿਆਦਾ ਖਰਚਾ ਵੀ ਨਹੀਂ ਹੋਣਾ, ਇਹ 30-40 ਹਜ਼ਾਰ ਰੁਪਏ ਹੋ ਜਾਵੇਗਾ ਰਗੜਾਈ ਵਗੈਰਾ ਦਾ ਪਾ ਕੇ, ਥੋੜ੍ਹੀ ਜਿਹੀ ਜਗ੍ਹਾ ਹੋਣੀ ਇਹ ਪਹਿਲਾਂ ਲਵਾਵਾਂਗੇ। ਇਹ ਦੁਕਾਨ ਵੀ ਅਤੇ ਅਗਲੇ ਸੇਲ ਦਾ ਵੀ ਸਾਰਾ ਟੋਟਲ 50 ਹਜ਼ਾਰ ਖਰਚਾ ਹੋਵੇਗਾ ਜੀ ਜੀ, ਟੋਟਲ 50 ਹਜ਼ਾਰ ਹੋਣਾ ਵੇਖ ਲਈ, ਕਿਉਂਕਿ ਆਪਾਂ ਪੁੱਛਿਆ ਸੀ। ਹਾਂ ਮੋਟਾ ਪੱਥਰ ਲੈਣ ਦੇ ਇੱਥੇ ਨਾ ਸਾਹੀਵਾਲ ਜੀ ਕਟਾਈ ਕਰਦੇ ਨੇ, ਤੇ ਉੱਥੇ ਉਹਨਾਂ ਦੇ ਨਾ ਅਲੱਗ ਅਲੱਗ ਨੇ ਬਣੀਆਂ ਜਗ੍ਹਾ ਅਗਰ ਆਪਾਂ ਸਾਬਤ ਲਵਾਉਣਾ ਜੀ ਉਹਦਾ ਤਾਂ ਖਰਚਾ ਥੋੜਾ ਜ਼ਿਆਦਾ ਹੋ ਜਾਵੇ, 70-80 ਹਜ਼ਾਰ ਹੋ ਜਾਵੇ ਅਗਰ ਬਾਹਰ ਦਾ ਵੀ ਕਰਵਾਈਏ ਤਾਂ ਅੰਦਰ ਦਾ ਵੀ, ਜੇ ਅਗਰ ਆਪਾਂ ਦੂਸਰਾ ਕਰਵਾਉਣਾ ਚਾਹੀਏ ਕਚਰੇ ਵਾਲਾ ਤਾਂ 40-50 ਹਜ਼ਾਰ ਸਾਰਾ ਹੋ ਜਾਵੇ ਰਗੜਾਈ ਵੀ ਪਾ ਕੇ, ਉਹ ਫਿਰ ਕਚਰਾ ਲੱਗਾ ਹੋਵੇਗਾ ਇਨਸ਼ਾਅੱਲਾ ਤਾਲਾ ਜਦੋਂ ਲਗਵਾਇਆ ਉਦੋਂ ਦੇਖਾਂਗੇ ਨਾ। ਅੱਬੂ ਜਾਨ ਜਿਸ ਤਰ੍ਹਾਂ ਕਹਿ ਰਹੇ ਨੇ ਕਚਰਾ ਲੈ ਕੇ ਨਾ, ਤੇ ਉਹ ਜਿਹੜੇ ਨਾ ਕਚਰੇ ਜੁੜਾ ਕੇ ਵਾਕਈ ਡਿਜ਼ਾਇਨ ਵਗੈਰਾ ਬਣੇ ਹੁੰਦੇ ਬੜੀ ਜਗ੍ਹਾ ਤੇ ਦੇਖੇ ਨੇ ਪੱਥਰ ਦੇ, ਸਫੇਦ ਸਫੇਦ ਜੀ ਪ੍ਰੋਟੀਨ ਜਿਵੇਂ ਬਣ ਜਾਂਦੇ ਉਹ ਹੁੰਦੀਆਂ ਨੇ ਟੈਲਾਂ, ਟੈਲਾਂ ਜਦੋਂ ਕਟਾਈ ਹੁੰਦੀ ਨਾ ਤਾਂ ਉਹਦੇ ਵਿੱਚ ਪੀਸ ਬਚ ਜਾਂਦੇ ਨੇ, ਕੋਈ ਇੰਨਾ ਕੋਈ ਛੋਟਾ ਕੋਈ ਮਰੀਕ ਕੋਈ ਮੋਟਾ, ਉਹ ਫਿਰ ਜੁੜਾਈ ਕਰਦੇ ਹੈਗੇ ਮਿਸਤਰੀ। ਮੈਂ ਦੇਖਿਆ 2-3 ਜਗ੍ਹਾ ਤੇ ਲਾਂਦੇ ਪਏ, ਮਸਜਿਦ ਚ ਹੀ ਲਾਇਆ ਮਾਸ਼ਾਅੱਲਾ ਬਿਲਾਲ ਮਸਜਿਦ ਦੇ। ਅੱਛਾ ਅੱਛਾ ਉਹਦਾ ਆਪਣੀ ਬਿਲਾਲ ਮਸਜਿਦ ਦੇ ਸ਼ਹਿਰ ਵਾਲੀ, ਤੇ ਉਹ ਮਾਸ਼ਾਅੱਲਾ ਨਾ ਜਦੋਂ ਰਗੜਾਈ ਹੁੰਦੀ ਹੈ ਬਿਲਕੁਲ ਪ੍ਰੈਸ ਹੋ ਕੇ ਬੜਾ ਖੂਬਸੂਰਤੀ ਹੁੰਦੀ ਬਣਦੀ ਹੈਗੀ, ਅਲੱਗ ਅਲੱਗ ਉਹਨੇ ਸਟੈਪ ਬਾਈ ਸਟੈਪ ਚਮਕਦਾ ਹੈਗਾ ਡਿਜ਼ਾਈਨ ਬਣਦੇ। ਇਨਸ਼ਾਅੱਲਾ ਤਾਲਾ ਜਦੋਂ ਲਗਵਾਇਆ ਉਹਦਾ ਹੀ ਦੇਖਾਂਗੇ ਨਾ, ਹਾਲੇ ਤੱਕ ਤਾਂ ਬੜਾ ਕੁਝ ਸੋਚਿਆ ਹੋਇਆ, ਸਟੈਪ ਬਾਈ ਸਟੈਪ ਆਪਣੇ ਕੰਮ ਘਰ ਦੇ ਵਿੱਚ ਹੀ ਕਰਾਉਣੇ ਨੇਗੇ ਇਨਸ਼ਾਅੱਲਾ ਤਾਲਾ, ਨਾਲੋ ਨਾਲ ਤੁਹਾਡੇ ਨਾਲ ਸ਼ੇਅਰ ਕਰਦੇ ਰਿਹਾ ਕਰਾਂਗੇ। ਜੇ ਅਗਰ ਸਾਰੀਆਂ ਗੱਲਾਂ ਤੁਹਾਡੇ ਨਾਲ ਪਹਿਲਾਂ ਹੀ ਸ਼ੇਅਰ ਕਰ ਦਈਏ ਤੇ ਜਦੋਂ ਫਿਰ ਉਹ ਕੰਮ ਕਰਾਵਾਂਗੇ ਨਾ ਉਦੋਂ ਇਤਨਾ ਮਜ਼ਾ ਨਹੀਂ ਆਉਣਾ। ਜੀ ਜੀ ਐਵੇਂ ਤੇ ਉਹਦਾ ਜੀ ਅੱਲਾ ਪਾਕ ਦਾ ਲੱਖਾਂ ਤੇ ਕਰੋੜਾਂ ਵਾਰੀ ਸ਼ੁਕਰ ਹੈ। ਆਪਣੀ ਸ਼ੋਪ ਜਿਹੜੀ ਨਾ ਬੜੀ ਜ਼ਬਰਦਸਤ ਚੱਲ ਰਹੀ ਹੈਗੀ, ਸਾਰੀ ਚੀਜ਼ਾਂ ਸੇਲ ਆਉਂਦੀਆਂ ਨੇ। ਅਗਲੇ ਦਿਨ ਕੋਈ ਸਮਾਨ ਲੈ ਆਇਆ ਸੀ, ਹੁਣ ਸਾਰੀਆਂ ਚੀਜ਼ਾਂ ਇਸ ਟਾਈਮ ਮੈਂ ਜਿਹੜੀਆਂ ਆਈਟਮਾਂ ਨੇ ਨਾ ਪੂਰੀਆਂ ਪਈਆਂ ਨੇ ਆਪਣੀ ਦੁਕਾਨ ਤੇ, ਤੇ ਜਿਹੜਾ ਗਾਹਕ ਆਉਂਦਾ ਕੋਈ ਚੀਜ਼ ਲਵਣ ਉਹ ਵਾਪਸ ਖਾਲੀ ਹੱਥ ਨਹੀਂ ਜਾਂਦਾ ਹੈਗਾ, ਜਿਹੜੀ ਚੀਜ਼ ਲਵਣ ਆਉਂਦਾ ਉਹਨਾਂ ਨੂੰ ਮਿਲ ਜਾਂਦੀ ਹੈਗੀ। ਦੇਖੋ ਆ ਜ਼ਰਦੇ ਦੀ ਰੰਗ ਸਮੈਲ, ਸਾਰੀਆਂ ਚੀਜ਼ਾਂ ਪਈਆਂ ਨੇ ਫਿਲਹਾਲ, ਜਿਹੜੀ ਕਰੀਮਾਂ ਵਗੈਰਾ ਨੇ ਇਹਨਾਂ ਦੀ ਇੱਕ ਦੋ ਵਰਾਇਟੀ ਮਿਸ ਨੇ, ਇਹ ਵੀ ਇਨਸ਼ਾਅੱਲਾ ਤਾਲਾ ਪੂਰੀਆਂ ਕਰਾਂਗੇ। ਆਪਣਾ ਕਰਿਆਨੇ ਦਾ ਹੈਗਾ ਉਹ ਤਾਂ ਸਾਰੀਆਂ ਪਈਆਂ ਇਹਨਾਂ ਚੀਜ਼ਾਂ, ਇਹ ਦੇਖੋ ਚਾਵਲ ਵੀ ਹਰ ਕੁਆਲਿਟੀ ਦੇ ਪਏ ਨੇ ਅਲੱਗ ਅਲੱਗ। ਅਤੇ ਉਦੋਂ ਕਾਫੀ ਮੇਰੇ ਭੈਣ ਭਾਈ ਕਹਿ ਰਹੇ ਸੀ ਇਹਨਾਂ 'ਚ ਨਾ ਉੱਤੋਂ ਕਚਰਾ ਵਗੈਰਾ ਪਵੇਗਾ, ਅਸਲ ਤੁਸੀਂ ਨਾ ਇਹਦੇ ਉੱਤੇ ਢੱਕਣ ਲਵਾ ਲਓ, ਢੱਕਣ ਤੋਂ ਅੱਟ ਕੇ ਨਾ, ਵੈਸੇ ਅਗਰ ਜਿਸ ਤਰ੍ਹਾਂ ਮੈਂ ਕਹਿ ਰਿਹਾ ਸੀ ਅਸੀਂ ਥੱਲੇ ਪੱਥਰ ਵਗੈਰਾ ਲਵਾ ਲਈਏ ਨਾ, ਢੱਕਣਾ 'ਤੇ ਵੀ ਖਰਚਾ ਕਰਨਾ ਹੈ, ਲੇਕਿਨ ਉਹ ਥੋੜ੍ਹਾ ਬਹੁਤਾ ਖਰਚਾ ਹੋਵੇਗਾ, ਕਰੀ ਗੁਜ਼ਾਰੇ ਮੁਤਾਬਿਕ ਨਾ ਢੱਕਣ ਵੀ ਇਹਦੇ 'ਤੇ ਲਵਾਵਾਂਗੇ ਸ਼ੀਸ਼ੇ ਦੇ। ਅਗਰ ਥੱਲੇ ਅਸੀਂ ਪੱਥਰ ਵਗੈਰਾ ਲਵਾ ਲਈਏ ਨਾ ਇਹਦੇ ਦੁਕਾਨ ਦਾ, ਅਤੇ ਸਾਫ਼ ਸਫਾਈ ਥੱਲੋਂ ਰਹੀ ਕਰੇਗੀ, ਥੱਲੋਂ ਵਾਸ਼ ਕਰਤਾ ਸੁਬਹਾ ਫਸਟ ਟਾਈਮ, ਇਹਨੂੰ ਥੱਲੇ ਟਾਇਰ ਵਗੈਰਾ ਫਿਰ ਲੱਗ ਹੀ ਜਾਣੇ ਨੇ, ਸਫਾਈ ਜ਼ਿਆਦਾ ਉਸ ਤਰ੍ਹਾਂ ਦੁਕਾਨ ਰਹੀ ਕਰੇਗੀ।
ਉਹਨਾਂ ਦੇਖੋ ਨਾ ਖਾਲੀ ਡੱਬੇ ਵਗੈਰਾ ਪਏ ਨੇਗੇ ਸੁਬਹ ਸਫਾਈ ਕੀਤੀ ਸੀ ਫਿਰ ਝਾੜੂ ਵਗੈਰਾ ਨਾ ਜ਼ਿਆਦਾ ਮੈਂ ਨਹੀਂ ਅੰਦਰ ਮਾਰਨ ਦੇ ਇੰਨਾ ਗੱਟਾ ਮਿੱਟੀ ਉੱਡੇਗਾ ਤਾਂ ਉਹਨਾਂ ਚੁੱਲੇਗਾ ਜਦੋਂ ਉਹਨਾਂ ਦੇ ਉੱਤੇ ਲੱਗ ਗਏ ਨਾ ਢੱਕਣ ਤੋਂ ਕਵਰ ਹੋ ਗਏ ਹਾਲੇ ਅਤੇ ਉਸ ਤੋਂ ਬਾਅਦ ਫਿਰ ਅੰਦਰੋਂ ਡੇ ਦੀ ਜਿਹੜਾ ਝਾੜੂ ਮਾਰ ਕੇ ਅੱਛੀ ਤਾਂ ਸਫਾਈ ਕਰਤੀ ਕਰਾਂਗੇ ਉਦੋਂ ਕਰਾਂਗੇ ਥੱਲੇ ਵਾਲੇ ਟਾਇਰ ਲਗਵਾ ਲਏ ਅਤੇ ਉਸ ਤੋਂ ਬਾਅਦ ਆਸਾਨੀ ਨਾਲ ਥੱਲੋਂ ਅਸੀਂ ਜਿਹੜਾ ਫਰਸ਼ ਵਾਸ਼ ਵੀ ਕਰ ਸਕਦੇ ਹਾਂਗੇ ਇਹਦਾ ਫਰਜ਼ ਜਿਹਾ ਥੱਲੋਂ ਧੋਪਿਆ ਗਿਆ ਕਰੇਗਾ ਜਿਸ ਤਰ੍ਹਾਂ ਕਿ ਵੀਡੀਓ ਸ਼ੁਰੂ ਤੋਂ ਦੰਦ ਦੱਸਿਆ ਹੈਗਾ ਜਿਹੜੇ ਯੂਕੇ 'ਚ ਗਿਫਟ ਆਏ ਸੀਗੇ ਉਹਨਾਂ ਦੰਦ ਨਾਲ ਇੱਕ ਪੈਕਟ ਹੁਣ ਅਨਬੋਕਸ ਕਰਕੇ ਦਿਖਾਉਂਦੇ ਹਾਂਗੇ ਅਸਨੈਨ ਸਾਹਿਬ ਨੂੰ ਮੈਂ ਤਾਂ ਖੁਲਵਾ ਦਿੱਤਾ ਹੈਗਾ ਦੁਕਾਨ 'ਤੇ ਅਸਨੈਨ ਧਿਆਨ ਰੱਖੀ ਅਰ ਗੁਰਦਾਹ ਕੱਲ ਮੈਨੂੰ ਤੂੰ ਬੁਲਾ ਲਵੀਂ ਠੀਕ ਹੈ ਨਾ ਅਤੇ ਅੰਮੀ ਅੱਬੂ ਜੀ ਨਾਲ ਚੱਲੇ ਗਏ ਨੀਗੇ ਚੱਲ ਕੇ ਅਨਬੋਕਸ ਕਰਨੇ ਆ ਗਿਫਟ ਅਤੇ ਗਿਫਟ ਅਨਬੋਕਸ ਕਰਨ ਵਾਸਤੇ ਹੋਰ ਤਾਂ ਜਗ੍ਹਾ ਸਾਡੇ ਕੋਲ ਨਹੀਂ ਹੈਗੀ ਗਾਰੇ 'ਚ ਅਸੀਂ ਕਿਹਾ ਚਲੋ ਸਟੇਬਲ 'ਤੇ ਖੋਲ੍ਹਨੇ ਆਗੇ ਕਿਉਂਕਿ ਇੱਕ ਹੀ ਪੈਕਟ ਆਉਣਾ ਹੈਗਾ ਅਤੇ ਇਹਦੇ 'ਤੇ ਜੀ ਇਹਨਾਂ ਸਾਰੀ ਚੀਜ਼ਾਂ ਦਾ ਅਨਕਲੀਅਰ ਨਹੀਂ ਦਿਖਾ ਪਾਵਾਂਗੇ ਥੋੜ੍ਹਾ ਇਹਨਾਂ ਅੱਬੂ ਜਾਨ ਪਿੱਛੇ ਕਰ ਲਓ चलो ठीक हो गया कट के बाहर रख तेने ते नूर बेटा तू जरा क्या कहना है ना ਉਹ ਖੋਲਣਾ ਠੀਕ ਹੈ ਨਾ ਰੋਜ਼ਾਨਾ ਕਹਿੰਦੀ ਹੈ ਗਿਫਟਾਂ ਨੂੰ ਬੋਰਾ ਕਹਿੰਦੀ ਨਾ ਬੋਲਾ ਖੋਲ ਲਿਓ ਚਾ ਇੱਕ ਬੋਲਾ ਖੋਲ ਦਿਓ ਇੱਕ ਨੂਰ ਕੋ ਪੁੱਛਣਾ ਹੈਗਾ ਨੂਰ ਰੱਬੋ ਆ ਗਈ ਤੂੰ ਨੂਰ ਉਸ ਟਾਈਮ ਸਨ ਅਸੀਂ ਦੋਵਾਂ ਦੇ ਤਿੰਨ ਚਾਰ ਹੈਗੇ ਨੇ ਤਾਂ ਵਿੱਚ ਅਲੱਗ ਅਲੱਗ ਹੈਗੇ ਸ਼ੋਪਿੰਗ ਕਿਉਂਕਿ ਉਸ ਟਾਈਮ ਅਸੀਂ ਨਾ ਸਰਸਰੀ ਜੇ ਵੇਖੇ ਹੈਗੇ ਸੀ ਤੇ ਯਾਦ ਕੋਈ ਨਹੀਂ ਮੈਨੂੰ ਅਸਲ ਤੇ ਜਿਵੇਂ ਕਿ ਤੁਹਾਨੂੰ ਪਹਿਲੇ ਦੱਸਿਆ ਸੀ ਨਾ ਕਿ ਸਰਦੀਆਂ ਦੀ ਜਿਹੜੀ ਨਾ ਸ਼ੋਪਿੰਗ ਹੋਈ ਹੋਈ ਹੈ ਸਾਡੀ ਸਾਰੀ ਚੈੱਕ ਕਰੋ ਜੀ ਬਰੀਕ ਜੀ ਬੰਦਾ ਗਰਮੀਆਂ ਨੂੰ ਪਾ ਲਵੇ ਨਾ ਉਹ ਨਾ ਚਿਪਾਂ ਲੱਗੀਆਂ ਹੋਈਆਂ ਨੇ ਤੇ ਪ੍ਰਾਈਸ ਨੀ ਇਹਨਾਂ ਦੀ ਲਿਖੀ ਹੋਈ ਤੇ ਪ੍ਰਾਈਸ ਤਾਂ ਵੀ ਹੁੰਦਾ ਨਾ ਇਹ ਚੈੱਕ ਕਰੋ ਜੀ ਅਸਨੈਨ ਵਾਸਤੇ ਹੀ ਹੈਗੀ ਪਜਾਮਾ ਸਾਨੂੰ ਕਿੱਥੇ ਪਜਾਮਾ ਆਉਂਦਾ ਮੈਂ ਤਾਂ ਕਹਿੰਦਾ ਇਹ ਡਾਕਟਰਾਂ ਵਾਲੀ ਵਰਦੀ ਬੜੀਆਂ ਪਿਆਰੀਆਂ ਸ਼ਰਟਾਂ ਆਈਆਂ ਮਾਸ਼ਾਅੱਲਾ ਅਲੱਗ ਅਲੱਗ ਸਾਰੀਆਂ ਸ਼ਰਟਾਂ ਲਈਆਂ ਚੈੱਕ ਕਰੋ ਇਸਤਰੀ ਮਾਰ ਕੇ ਰੱਖ ਦੇਵਾਂਗੇ ਨਾ ਅਲਮਾਰੀ ਜਦੋਂ ਅੱਬੂ ਜਾਨ ਸੀ ਖੋਲਣੇ ਉਹ ਉਸ ਤੇ ਉਵੇਂ ਐਸੇ ਲਪੇਟ ਕੇ ਰੱਖਦੇ ਪਹਿਲੇ ਬੜੀ ਸੋਹਣੀ ਪੈਕਿੰਗ ਹੋਈ ਹੋਈ ਸੀ ਉੱਪਰ ਇਹਦੇ ਰਿਬਨ ਬੰਨੇ ਹੋਏ ਸੀ ਇੱਥੇ ਸਾਰੇ ਕਲਰ ਬੰਨੇ ਹੋਏ ਸੀ ਸਾਰਾ ਕੁਝ ਹੈਗਾ ਸਾਰੇ ਹਸਨ ਮੈਂ ਹਸੇ ਕੋਈ ਨਹੀਂ ਤੇ ਜਿਹੜੇ ਨਾ ਹਸਨ ਦਾ ਅੱਬੂ ਤੇ ਬੱਚਿਆਂ ਨਾਲ ਕੇ ਨਾ ਸਾਡੇ ਉਹਨਾਂ ਦੇ ਸਾਰੇ ਬੜੇ ਹੌਸਲਾ ਹੋ ਗਿਆ ਸੀ ਅਸੀਂ ਖੁਸ਼ ਹੋ ਗਏ ਸੀ ਸਨੈਨ ਦੀ ਸਨੈਨ ਦੀ ਸਨੈਨ ਨੂੰ ਆਵੇਗੀ ਪੂਰੀ ਸਨੈਨ ਦੀ ਨਿਊ ਬ੍ਰਾਂਡ ਹਾਂ ਬਹੁਤ ਪਿਆਰੀ ਬਣੀ ਹੋਈ ਆ ਬੜਾ ਗਰਮ ਹੈਗਾ
ਤੇ ਕਾਫੀ ਦਿਨ ਹੋ ਗਏ ਥੱਲੇ ਨਾ ਵਿੱਚ ਚੀਜ਼ਾਂ ਲਿਆ ਕੇ ਮੰਡ ਉੱਤੇ ਪਈ ਹੋਈ ਹੈ ਇਸ ਤਰ੍ਹਾਂ ਹੀ ਵਿਚਾਰੀ ਉਹ ਵੀ 6 ਮਹੀਨੇ ਤਾਂ ਹੋ ਗਏ ਹੈਗੇ ਨੇ ਹਾਂ 6 ਮਹੀਨੇ ਨਹੀਂ ਜ਼ਿਆਦਾ ਟਾਈਮ ਹੋ ਗਿਆ ਹਾਲੇ ਤੱਕ ਕਰੇ ਇੱਕ ਖੋਲਿਆ ਹੈਗਾ ਹਾਂ ਇੱਕ ਖੋਲਿਆ ਹਾਲੇ ਤੱਕ ਦੋ ਪਏ ਨੇ ਪੈਕਟ ਅੱਲਾ ਜਾਣੇ ਯਾਨੀ ਕਿ ਇੱਕ ਇੱਕ ਬੰਡਲ ਦੇ ਵਿੱਚ ਤਿੰਨ ਤਿੰਨ ਹੈ ਤਿੰਨ ਤਿੰਨ ਬੰਡਲ ਮੇਰੀ ਭੈਣ ਜਿਹੜੀ ਨਾ ਸਾਡੇ ਨਾਲ ਪਿਆਰ ਨਾਲ ਬਹੁਤ ਚੀਜ਼ਾਂ ਅੱਛੀਆਂ ਅੱਛੀਆਂ ਵੇਜੀਆਂ ਨੇ ਅੱਲਾ ਪਾਕ ਨੂੰ ਤੰਦਰੁਸਤੀ ਤੇ ਸਿਹਤ ਦੇਵੇ थे ईमान फातिमा कैप कर भाई कैप करके दिखाई चल तेनो आनी पूरी मेनू नहीं आ ਔਰ ਸੰਤਰੀ ਵੀ ਪਰੇਸ਼ਾਨੀ ਆਵਾਜ਼ ਵਾਲੀ ਆਵਾਜ਼ ਵਾਲੀ ਤੇਰੀ ਪਰੇਸ਼ਾਨੀ ਖਤਮ ਹੋ ਗਈ ਕਿਸਾਨ ਦੇ ਕਿ ਵਗੈਰਾ ਸੁਣਨਾ ਹੋਵੇ ਨਾ ਤੋਂ ਤਾਂ ਆਸਾਨੀ ਨਾਲ ਕੰਨਾਂ 'ਚ ਲਾਗ ਸੁਣ ਸਕਣਾ ਅੱਗੇ ਇਹ ਪਰੇਸ਼ਾਨੀ ਬਣਦੀ ਸੀ ਉਹਦਾ ਸਪੀਕਰ ਖਰਾਬ ਹੈ ਨਾ ਆਵਾਜ਼ ਹੀ ਨਹੀਂ ਆਉਂਦੀ ਹੁੰਦੀ ਹੈ ਅੱਛਾ ਅੱਛਾ ਸਿਸਟਰ ਬਹੁਤ ਬਹੁਤ ਸ਼ੁਕਰੀਆ ਇਹ ਪਰੇਸ਼ਾਨੀ ਵੀ ਖਤਮ ਕਰਨ ਦਾ ਮਾਸ਼ਾਅੱਲਾ ਬਾਕੀ ਸਾਰੇ ਬਹੁਤ ਸ਼ੁਕਰੀਆ ਹੈਗੇ ਨੇ ਮਾਸ਼ਾਅੱਲਾ ਇਤਨੇ ਪਿਆਰੇ ਪਿਆਰੇ ਗਿਫਟ ਹੈਗੇ ਨੇ ਸਾਰੇ ਵਾਸਤੇ ਇੰਨੇ ਪਿਆਰ ਨਾਲ ਤੂੰ ਸਾਡੀ ਸ਼ੋਪਿੰਗ ਕੀਤੀ ਕਰਕੇ ਤੇ ਇਤਨੀ ਮਿਹਨਤ ਨਾਲ ਸਾਡੇ ਇਸ ਤਰ੍ਹਾਂ ਹੀ ਹੈ ਕੋਈ ਸ਼ੱਕ ਨਹੀਂ ਹੈਗਾ ਇਹ ਬਹੁਤ ਸ਼ੁਕਰੀਆ ਕਿਉਂਕਿ 11ਵੇਂ ਮਹੀਨੇ ਦੇ ਸਿਸਟਰ ਨੇ ਭੇਜੇ ਸੀਗੇ ਤੇ ਹੁਣ ਆਣ ਕੇ ਸਾਡੇ ਕੋਲ ਪਹੁੰਚੇ ਇਸ ਤਰ੍ਹਾਂ ਹੀ ਹੈ ਕੋਈ ਸ਼ੱਕ ਨਹੀਂ ਮੈਂ ਆਪ ਪਹਿਲੇ ਟਰਾਈ ਕਰਕੇ ਸੀਗੇ ਵੀ ਸਰਦੀਆਂ ਦੇ ਵਿੱਚ ਨਾ ਬੱਚੇ ਸਕੂਲ ਨਾਲ ਆਪ ਦਾ ਪਾਇਆ ਕਰਨਗੇ ਲੇਕਿਨ ਇਹ ਹੈ ਕਿ ਵੀ ਥੋੜਾ ਜਿਹਾ ਅੱਗੇ ਕੋਈ ਮਸਲਾ ਬਣ ਗਿਆ ਸੀ ਜੇ ਨਹੀਂ ਹੋ ਜਾ ਤਾਂ ਥੋੜਾ ਲੇਟ ਆਏ ਨੇ ਜੀ ਜੀ ਅਗਲੀਆਂ ਸਰਦੀਆਂ ਆਪਾਂ ਨੂੰ ਸ਼ਾਪਿੰਗ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ ਸਰ ਕੋਲ ਚਾਰ ਰੈਪਰ ਹੋਗੇ ਦੋ ਆ ਹਾਂ ਇਸ ਤਰ੍ਹਾਂ ਹੀ ਇਹ ਜਿਹੜੀ ਆਈਸ਼ਨ ਦੇ ਦੇਵਾਂਗੇ ਪਰ ਇੱਕ ਮੈਂ ਲੈ ਲਵਾਂਗਾ ਇੱਕ ਆਈਸ਼ਨ ਹਾਂ ਇਸ ਤਰੀਕੇ ਠੀਕ ਹੈ ਠੀਕ ਹੈ ਉਹਨੂੰ ਪਿਆਰਾ ਵੀ ਲੱਗੇ ਟਾਈਟ ਹੋ ਗਿਆ ਖੋਲੋ ਜੀ ਲਾਸਟ ਬੋਰਾ ਤੇ ਇਹ ਆ ਗਿਆ ਜੀ ਅੱਲਾ ਕਰਦੇ ਟਰੋਜ਼ਰ ਹੀ ਟਰੋਜ਼ਰ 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 ਹਾਂ ਮੇਰੇ ਲਈ ਨਿਊ ਟਰੋਜ਼ਰ ਨਵਾਂ ਆਇਆ ਬੜਾ ਪਿਆਰਾ ਵੀ ਹੈ ਜੀ ਇਹਦੇ ਕਿ ਕਾਫੀ ਜਿਹੜਾ ਨਾ ਫਿਲਦੀਆਂ ਨਹੀਂ ਆ ਇਹ ਬੁਜਨ ਪੈਂਟ ਹੈਗੀ ਗਰਮ ਇਹ ਪੈਂਟ ਹੈਗੀ ਗਰਮ ਗਰਮ ਹੈਗੀ ਸਰਦੀਆਂ ਦੀ ਤੇਰੇ ਪਾਪੇ ਵਾਸਤੇ ਇਹ ਤੁਹਾਡੇ ਲਈ ਹੈਗੀ ਹੈ ਸਰਦੀਆਂ ਆਣ ਤਾਂ ਸਹੀ ਨਾ ਇੱਕ ਵਾਰੀ ਮਾਸ਼ਾਅੱਲਾ ਨਿਊ ਆਇਸ਼ਾ ਕੇ ਲਈ ਹਾਂ ਨਿਊ ਸੂਟ ਆਇਸ਼ਾ ਕੇ ਲਈ ਸੂਟ ਆਇਸ਼ਾ ਦੀ ਤੇਰੀ ਬਣ ਗਈ ਆਇਸ਼ਾ ਤੇਰੇ ਵਾਸਤੇ ਨਵਾਂ ਬੇਟਾ ਆਇਸ਼ਾ ਬੜੀ ਖੁਸ਼ ਹੋਈ ਕੀ ਬਾਤ ਹੈ ਕੀ ਬਾਤ ਹੈ ਆਇਸ਼ਾ ਬੇਟੀ ਵਾਸਤੇ ਮਾਸ਼ਾਅੱਲਾ ਹਾਂਜੀ ਅੱਛੇ ਕੱਪੜੇ ਆਏ ਗਏ ਨੇ ਚੈੱਕ ਕਰੋ ਹਾਂ ਬਾਜੀ ਨਾ ਮੇਰੇ ਬੱਚਿਆਂ ਵਾਸਤੇ ਸਾਰੇ ਵਾਸਤੇ ਨਾ ਅਲੱਗ ਅਲੱਗ ਗਿਫਟ ਨਾ ਅੱਛੇ ਅੱਛੇ ਭੇਜੇ ਨੇ ਬੜੇ ਪਿਆਰ ਨਾਲ ਐ ਵੀ ਇੱਧਰ ਹੋਰ ਵੀ ਨੇ ਆ ਦੇਖੋ ਮਾਸ਼ਾਅੱਲਾ ਆ ਸੂਟ ਸਾਰਿਆਂ ਨੂੰ ਸੋਹਣਾ ਆਏਗਾ ਮਾਸ਼ਾਅੱਲਾ ਸਾਰੇ ਅਲੱਗ ਅਲੱਗ ਸੋਹਣੇ ਨੇ ਲੇਕਿਨ ਆ ਖੂਬਸੂਰਤ ਮਨ ਲੱਗ ਰਿਹਾ ਹੈ ਕਿ ਬਾਜ਼ੂ ਜਿਹੜੇ ਨਾ ਛੋਟੇ ਹੋਣੇ ਨੇਗੇ ਜੇਕਰ ਤੁਸੀਂ ਵੱਡੇ ਬਾਜ਼ੂ ਕਰਾਉਣਾ ਚਾਹੁੰਦੇ ਹੋ ਤੇ ਨਾਲ ਨਾ ਦੁਪੱਟੇ ਦੇ ਸਾਈਡ ਜਿਹੜੀ ਕਟਵਾ ਕੇ ਪੂਰੇ ਕਰਾ ਸਕਦੇ ਸਹੀ ਰਾਈਟ ਇਹ ਦੁਪੱਟਾ ਮੇਰੇ ਖਿਆਲ ਹੈ ਨਾ ਹਾਂ ਬਹੁਤ ਪਿਆਰਾ ਦੁਪੱਟਾ ਵੀ ਹੈ ਨਾਲੇ ਕੱਪੜਾ ਬਹੁਤ ਪਿਆਰਾ ਹੈਗਾ ਚੈੱਕ ਕਰੋ ਜਾਨ ਜੀ ਜ਼ਬਰਦਸਤ ਐਸ਼ਾ ਬੇਟੀ ਐਸ਼ਾ ਵਾਸਤੇ ਹੀ ਹੈ ਐਸ਼ਾ ਦੀ ਈਦ ਹੋ ਗਈ ਹਾਂ ਬਿਲਕੁਲ ਅੰਦੀ ਈਦ ਦੀ ਸ਼ਾਪਿੰਗ ਮੁਕੰਮਲ ਹੋ ਗਈ ਤੇਰੀ ਤੇਰੀ ਈਦ ਦੀ ਸ਼ਾਪਿੰਗ ਮੁਕੰਮਲ ਹੋ ਗਈ ਐਸ਼ਾ ਅਬੂ ਜੀ ਪੈਂਟ ਆ ਗਈ ਜੀਨ ਦੀ ਪੈਂਟ ਹੈ ਜੀਨ ਦੀ ਪੈਂਟ ਅੱਛੀ ਆ ਗਈ ਮੇਰੀ ਹੋ ਗਈ
ਮੇਰਾ ਵੀ ਗਰਮੀਆਂ ਦਾ ਇੰਤਜ਼ਾਮ ਹੋ ਗਿਆ ਗਰਮੀਆਂ ਜੀ ਮੈਂ ਫਾਲ ਹੀ ਕਰਾਂਗਾ ਕਦੇ ਕਿਧਰੇ ਜਾਣਾ ਹੈ ਨਾ ਚਲੋ ਨਵੀਆਂ ਜੀ ਪੈਂਟ ਸਾਰੀ ਨਵੀਂ ਸ਼ਾਪਿੰਗ ਮਾਸ਼ਾਅੱਲਾ ਖਤਮ ਹੋ ਗਏ ਹੈ ਕਿਸ ਦੀ ਇੱਕ ਸੀ ਆਪਣਾ ਸਿਰਫ ਇੱਕ ਵਿੱਚ ਕਿ ਤਿੰਨ ਸੀ ਮਾਸ਼ਾਅੱਲਾ ਇੱਕ ਦੇ ਵਿੱਚ ਆ ਜਿਹੜਾ ਇਹ ਤੁਹਾਨੂੰ ਗਿਫਟ ਦਿਖਾਇਆ ਨੇ ਬਾਕੀ ਜਿਹੜੇ ਉਹ ਦੋ ਨੇ ਕਿ ਪੈਂਟਾਂ ਤੋਂ ਕੀਤਾ ਸੀ ਇੱਕ ਵਲਾਗ ਵਿੱਚ ਖੋਲ ਦਈਏ ਹਾਂ ਇੱਕੋ ਵਲਾਗ ਵਿੱਚ ਖੋਲ ਦੇਵਾਂ ਹਾਂ ਹੋਰ ਵੀ ਕਾਫੀ ਨੇ ਕੀ ਜਿਹੜੀਆਂ ਚੀਜ਼ਾਂ ਤੁਹਾਡੇ ਨੂੰ ਸ਼ੇਅਰ ਹਾਲੇ ਬੀਜ਼ੀ ਹੈ ਕਿ ਹਾਂ ਪਤਨ ਪਤਾ ਹੋ ਜਾਣਾ ਕੱਲ ਨੂੰ ਕੱਲ ਵੀ ਕੰਮ ਹੋਵੇਗਾ ਆਪਣਾ ਬਾਹਰਲਾ ਤੇ ਅੱਜ ਵੀ ਕੰਮ ਹੋਵੇਗਾ ਫਿਰ ਆਪਾਂ ਉਤੋਂ ਮਾਸ਼ਾਅੱਲਾ ਇਫਤਾਰੀ ਕਰਾਣੀ ਹੈਗੀ ਤੇ ਉਸ ਤੋਂ ਬਾਅਦ ਇਨਸ਼ਾਅੱਲਾ ਨੈਕਸਟ ਟਾਈਮ ਖੋਲ ਲਾਂਗੇ ਇਨਸ਼ਾਅੱਲਾ ਇਨਸ਼ਾਅੱਲਾ ਨਾਲੇ ਸ਼ਾਇਦ ਹੋ ਸਕਦਾ ਹੈ ਕੱਪੜੇ ਸੇਲ ਹੋ ਗਏ ਤੇ ਕੱਲ ਪਰਸੋਂ ਤੱਕ ਆਪਾਂ ਫਿਰ ਜਾਣਾ ਪਵੇਗਾ ਹਾਂ ਕੋਈ ਨਹੀਂ ਅੱਲਾ ਖੈਰ ਕਰੇ ਔਰ ਇਹ ਪੈਂਡਿੰਗ ਪਏ ਹੈਗੇ ਨੇ ਦੋ ਜਿਹੜੇ ਗਿਫਟ ਨੇ ਨਾ ਇਨਸ਼ਾਅੱਲਾ ਇਹ ਨੈਕਸਟ ਟਾਈਮ ਖੋਲਾਂਗੇ ਇਨਸ਼ਾਅੱਲਾ ਇਨਸ਼ਾਅੱਲਾ ਬਾਕੀ ਗਿਫਟ ਤਾਂ ਤੁਹਾਨੂੰ ਅਨਬਾਕਸ ਕਰਕੇ ਦਿਖਾਤੇ ਨੇ ਹੁਣ ਫਿਰ ਅਸੀਂ ਨਾ ਸਾਰੇ ਇਹ ਪੈਕ ਕਰਕੇ ਰੱਖਣ ਲੱਗੇ ਆਗੇ ਜਿਸ ਤਰ੍ਹਾਂ ਕਿ ਕੱਢੇ ਸੀਗੇ ਪੈਕਟਾਂ ਚੋਂ ਐ ਮਜਾਨ ਇੱਕ ਸਾਈਡ ਤੇ ਕਰਦੇ ਆ ਚਲੋ ਮੈਂ ਹੁਣ ਵੀ ਪਾ ਲਈ ਕਰਾਂਗੇ ਗਰਮੀਆਂ 'ਚ ਨਾ ਇੱਕ ਮੈਨੂੰ ਇਹ ਬਹੁਤ ਪਿਆਰੀ ਲੱਗੀ ਇਹਦੇ ਉੱਤੇ ਨਾ ਇਸ ਪੈਂਟ ਦੇ ਉੱਤੇ ਇਹਦੀ ਬੜੀ ਮੈਚਿੰਗ ਹੈਗੀ ਅਤੇ ਵੈਸੇ ਵੀ ਸ਼ਰਟ ਬਹੁਤ ਪਿਆਰੀ ਬਣੀ ਹੋਈ ਹੈਗੀ ਤਿੰਨ ਕਲਰ ਜਿਹੜੇ ਨਾ ਮੈਚ ਕੀਤੇ ਹੋਏ ਨੇ ਉਹਨਾਂ ਨੇ ਬਹੁਤ ਪਿਆਰਾ ਹੈਗਾ ਅਤੇ ਇਹਦੇ ਨਾਲ ਇਹ ਪਾ ਲਈ ਕਰਾਂਗੇ ਇਹ ਥੱਲੇ ਜੀਨ ਦੀ ਅਤੇ ਉੱਤੇ ਆ ਗਿਆ ਬਾਕੀ ਇਹਦੇ 'ਚ ਐਪਰ ਵਗੈਰਾ ਜਿਹੜੇ ਨੇ ਐਮਜਾਨ ਵਲੇਟ ਕੇ ਰੱਖ ਦਿਓ ਇਹ ਸਲੈਨ ਤੇਰੀ ਜੈਕਟ ਇਹ ਵੀ ਸਲੈਨ ਦੀ ਜੀ ਜੀ ਹਾਂ ਆਪਣੀ ਆਪਣੀ ਅਲਮਾਰੀ ਰੱਖ ਲਓ ਨੂਰ ਨੇ ਤਾਂ ਸਿਰਫ ਆ ਟੋਪੀ ਜਿਹੜੀ ਨਾ ਇੱਕ ਚੂਜ਼ ਕੀਤੀ ਇਹਨੇ ਕਿਹਾ ਹੀ ਮੇਰੀ ਇਹ ਹੀ ਇਹਦੇ 'ਚ ਬਾਕੀ ਇਹਦੀ ਸੀ ਨਾ ਦੂਸਰੀ ਇੱਕ ਜੈਕਟ ਜੀ ਆਏਗੀ ਐਮਜਾਨ ਗਰਮੀ ਦੀਆਂ ਨੇ ਪੈਂਟਾਂ ਰੱਖ ਦਿਓ ਅੱਬੂ ਜਾਨ ਨੂੰ ਪੂਰੀਆਂ ਹੋਈਆਂ ਜਾਂ ਮੈਨੂੰ ਹੋਈਆਂ ਇਹ ਫਿਰ ਅਲੱਗ ਅਲੱਗ ਕਰ ਲਵਾਂਗੇ ਇਹ ਸਾਰੀ ਥੱਲੇ ਪਏ ਨੇਗੇ ਐਪਰਾ ਵਗੈਰਾ ਨਹੀਂ ਆ ਸ਼ਰਟਾਂ ਵਗੈਰਾ ਵੀ ਜਿਹੜੇ ਨਾ ਅਲੱਗ ਅਲੱਗ ਰੱਖ ਦਿੰਦੇ ਹਾਂ ਇਹ ਗਰਮੀ ਦੀ ਆ ਨਾ ਇਹ ਵੀ ਇੱਥੇ ਅਲੱਗ ਕੱਢ ਕੇ ਰੱਖ ਦਿਓ ਪਾ ਲਈ ਕਰਾਂਗਾ ਅੱਬੂ ਜਾਨ ਨੂੰ ਪੂਰੀ ਆ ਗਈ ਅੱਬੂ ਜਾਨ ਪਾ ਲਈ ਕਰਨਗੇ ਅਗਰ ਮੈਨੂੰ ਪੂਰੀ ਹੋਈ ਤਾਂ ਮੈਂ ਪਾ ਲਈ ਕਰਾਂਗਾ ਵੈਸੇ ਮੇਰੇ ਭੈਣ ਭਾਈਆਂ ਨੂੰ ਇਤਨਾ ਇੰਤਜ਼ਾਰ ਨਹੀਂ ਹੋਣਾ ਉਹ ਗਿਫਟ ਅਨਬੋਕਸ ਕਰਨ ਦਾ ਇਤਨੀ ਮੈਨੂੰ ਜਲਦੀ ਹੈਗੀ ਕਿ ਮੈਂ ਜਲਦੀ ਜਲਦੀ ਨਾਲ ਗਿਫਟ ਅਨਬੋਕਸ ਕਰਾਂ ਲੇਕਿਨ ਕੁਛ ਕੰਮ ਨਹੀਂ ਗਏ ਉਹ ਕਰਕੇ ਤੁਹਾਡੇ ਨਾਲ ਉਹ ਵਲਾਗਾਂ ਸ਼ੇਅਰ ਕਰਕੇ ਇਨਸ਼ਾਅੱਲਾ ਤਾਲਾ ਉਸ ਤੋਂ ਬਾਅਦ ਉਹ ਵੀ ਜਿਹੜਾ ਨਾ ਇੱਕ ਵਲਾਗ ਸਪੈਸ਼ਲ ਬਣੇਗਾ ਉਹਦੇ ਤੁਹਾਡੇ ਨਾਲ ਸ਼ੇਅਰ ਕਰਾਂਗੇ ਇਨਸ਼ਾਅੱਲਾ ਕਿਉਂਕਿ ਅਨਬੋਕਸਿੰਗ ਕਰਦਿਆਂ ਕਰਦਿਆਂ ਕਾਫੀ ਜਿਹੜੀ ਨਾ ਵੀਡੀਓ ਲੰਬੀ ਚੌੜੀ ਬਣ ਜਾਂਦੀ ਹੈਗੀ ਅਤੇ ਇਹ ਮਜਾਨ ਸਾਰੀ ਚੀਜ਼ਾਂ ਸਮੇਟ ਕੇ ਫਿਰ ਜਿਹੜਾ ਨਾ ਇਹ ਉੱਥੇ ਜਿਵੇਂ ਛੱਕੇ ਨੇ ਗਏ ਉੱਥੇ ਜੋੜ ਕੇ ਰੱਖ ਦਿਓ ਇਹ ਜੁੱਤੀਆਂ ਆਈਆਂ ਨੇ ਆਈਆਂ ਐਮਜਾਨ ਐਸ਼ਾ ਨੂੰ ਚੈੱਕ ਤਾਂ ਕਰਾਉਂਦੇ ਐਸ਼ਾ ਨੂੰ ਪਿਆਰੀ ਬੜੀ ਲੱਗੇਗੀ ਇਹ ਵਾਲੀ ਹਾਂ ਇਹ ਮੇਰੇ ਹਿਸਾਬ ਨਾਲ ਤਾਂ ਪਰੇਸ਼ਾਨ ਨਹੀਂ ਪੂਰੀ ਹੋਈ ਜਿਹੜੀ ਪਰੇਸ਼ਾਨ ਪੂਰਾ ਕੀ ਪਰੇਸ਼ਾ ਪਾਲਵੀ ਜਿਹੜੀ ਐਸ਼ਾ ਨੂੰ ਪੂਰੀ ਐਸ਼ਾ ਪਾਲਵੀ ਤੇ ਜਿਹੜੀ ਇਮਾਨ ਫਾਤਮਾ ਨਾ ਇਮਾਨ ਫਾਤਮਾ ਠੀਕ ਹੋ ਗਿਆ ਜਿਹੜੀ ਤੁਹਾਨੂੰ ਇਹਦੇ ਪੂਰੀ ਆਏ ਤੁਸੀਂ ਵੀ ਇੱਕ ਲੈ ਲਿਆ ਜੇ ਤੇ ਜਿਹੜਾ ਪਹਿਲੇ ਵਾਲਾ ਪੈਕਟ ਖੋਲਿਆ ਸੀਗਾ ਉਹਦੇ ਵਿੱਚ ਐਮਜਾਨ ਵਾਸਤੇ ਪਹਿਲੇ ਜੁੱਤੀ ਆ ਗਈ ਹੈਗੀ ਐਸੇ ਵਜੇ ਤੋਂ ਐਮਜਾਨ ਕਹਿ ਰਹੀ ਪਰੇਸ਼ਾ ਹੋਰਾਂ ਜਿਹੜਾ ਇਹ ਦੇ ਦੇਵਾਂਗੇ ਇਹ ਵੈਸੇ ਹੈਗੀਆਂ ਨੇ ਉਹਨਾਂ ਸਾਈਜ਼ ਦੀਆਂ ਵੀ ਐਸ਼ਨ ਹੋਈ ਮੇਰੇ ਭੈਣਾ ਭਾਈਆਂ ਨਹੀਂ ਵੇਖਿਆ ਉਹਦੇ ਵਿੱਚ ਤੁਹਾਨੂੰ ਦੱਸਦੇ ਉਹਦੇ ਵਿੱਚ ਇੱਕ ਹੋਰ ਮੇਰੇ ਵਾਸਤੇ ਗਿਫਟ ਆਇਆ ਸੀਗਾ ਜਿਹੜਾ ਪਰਸ ਹੁੰਦਾ ਨਾ ਕੱਚ ਚ ਪਾਉਣ ਵਾਲਾ ਜੀ ਜੀ ਉਹ ਵੀ ਉਹਨਾਂ ਬਾਜੀ ਮੇਰੇ ਵਾਸਤੇ ਭੇਜਿਆ ਸੀਗਾ ਬਿਲਕੁਲ ਨਵਾਂ ਬ੍ਰਾਂਡ ਦਾ ਜੀ ਜੀ ਬਹੁਤ ਮੇਰਾ ਸੀ ਜੀ ਜੀ ਐਸ ਕਲਰ ਹੀ ਸੀਗਾ ਹਾਂ ਐਸ ਕਲਰ ਹੀ ਉਹ ਜਾ ਕੇ ਵਲੌਗ ਦੇਖ ਲੈਣਾ ਪਿੱਛੇ ਪਿਆ ਹੈਗਾ ਤਕਰੀਬਨ ਕੱਲ ਤੱਕ ਕੱਲ ਹੀ ਅਪਲੋਡ ਕੀਤਾ ਸੀ ਪਰਸੋਂ ਤਕਰੀਬਨ ਅਨਬਾਕਸ ਕੀਤਾ ਸੀ ਪਰਸੋਂ 1 ਵਜੇ ਮੈਂ ਵੀਡੀਓ ਅਪਲੋਡ ਕੀਤੀ ਹੈ ਕਿ ਜਾ ਕੇ ਲਾਜ਼ਮੀ ਦੇਖ ਲੈਣੀ ਹੈ ਕਿ ਉੱਤੇ ਲਿਖਿਆ ਹੋਇਆ ਯੂਕੇ ਗਿਫਟ ਅਨਬਾਕਸ ਵੱਡਾ ਥੰਬਨੇਲ ਲੱਗਿਆ ਹੋਇਆ ਤੇ ਉਹਦੇ 'ਚ ਨੂਰ ਵਾਸਤੇ ਹੈ ਨਾ ਬਾਲੂ ਇੱਕ ਆਇਆ ਸੀਗਾ ਉਹਨੂੰ ਸਾਰਾ ਦਿਨ ਉਹ ਚੱਕੀ ਫਿਰਦੀ ਆਉਂਦੀ ਖੇਲਦੀ ਆਉਂਦੀ ਇਹਦੇ ਨਾਲ ਤੇ ਜਿਹੜਾ ਪਹਿਲੇ ਵਾਲਾ ਸਾਡੇ ਲਈ ਗਿਫਟ ਆਇਆ ਸੀ ਇਹ ਵਾਲਾ ਅਸੀਂ ਪੈਕਟ ਖੋਲਿਆ ਸੀਗਾ ਤੇ ਇਹਦੇ ਜਿਹੜੇ ਨਾ ਸਾਰੀਆਂ ਨੇਗੀਆਂ ਜੁੱਤੀਆਂ ਹੀ ਪਈਆਂ ਨੇਗੀਆਂ ਐਮੀ ਜਾਨ ਨੂੰ ਪੂਰੀ ਆਈ ਸੀਗੀ ਜੁੱਤੀ ਫਿਰ ਅੰਮੀ ਜਾਨ ਗਰਮੀਆਂ ਪਾਵਣ ਨਾਲ ਜੀ ਅਲੱਗ ਚੀਜ਼ਾਂ ਕਰ ਲਈਆਂ ਉਹ ਸਰਦੀਆਂ ਤੇ ਉਦੋਂ ਤੁਹਾਨੂੰ ਦੱਸਾਂ ਅੰਮੀ ਜਾਨ ਨੇ ਸਾਰੀ ਚੀਜ਼ਾਂ ਰੱਖੀਆਂ ਹੋਈਆਂ ਕਿੱਥੇ ਸੀਗੀਆਂ ਚਲੋ ਜੀ ਤੇ ਅਮਜਾਨ ਨੇ ਸਾਰੀਆਂ ਚੀਜ਼ਾਂ ਢੇਜ ਰੱਖੀਆਂ ਹੋਈਆਂ ਸੀਗੀਆਂ ਐਵੇਂ ਨਾ ਉਹ ਬੈਗ ਦੇ ਵਿੱਚ ਪੈਕ ਹੋਈ ਹੋਈ ਹਨ ਨਾ ਤੇ ਉਹ ਬੈਗ ਅਮਜਾਨ ਨੇ ਦੇ ਰੱਖਤਾ ਸੀ ਅਸਲ ਤੇ ਅਲਮਾਰੀ ਸਾਡੇ ਪੈ ਗਈ ਇੱਕ ਹੀ ਇਹ ਜਿਸ ਤਰ੍ਹਾਂ ਚੀਜ਼ਾਂ ਨਹੀਂ ਗਈ ਜਿਹਨਾਂ ਨਵੀਆਂ ਨਵੀਆਂ ਇਸ ਤਰ੍ਹਾਂ ਦੇ ਬੈਗ ਵਗੈਰਾ 'ਚ ਰੱਖਣ ਨਾਲ ਵੈਸੇ ਵੀ ਇਹਨਾਂ ਦੀਆਂ ਵੰਜ ਜੇ ਪੈ ਜਾਂਦੇ ਨੇ ਬਿਹਤਰ ਤੇ ਸੀਗਾ ਅਸੀਂ ਅਲਮਾਰੀ ਰੱਖਦੇ ਲੇਕਿਨ ਅਲਮਾਰੀ ਸਾਡੇ ਕੋਲ ਇੱਕ ਹੈਗੀ ਉਹਦੇ ਸਾਡੇ ਕੱਪੜੇ ਵੈਸੇ ਨਹੀਂ ਪੂਰੇ ਆਉਂਦੇ ਸਿਰਫ ਬੱਚੀਆਂ ਜਿਹੜੀਆਂ ਨਾ ਚਾਰੇ ਉਹਨਾਂ ਆਪਣੇ ਆਪਣੇ ਕੱਪੜੇ ਰੱਖੇ ਹੋਣਗੇ ਉਹ ਵੀ ਨੂਰ ਜਿਹੜੀ ਸਾਹਮਣੇ ਥੱਲਿਆਂ ਜਿਹੜਾ ਖਾਨ ਹੁੰਦਾ ਨੇ ਜੁੱਤੀਆਂ ਵਾਲਾ ਉਹਦੇ ਵਿੱਚ ਸਾਰੇ ਕੱਪੜੇ ਰੱਖੇ ਤੇ ਇੱਕ ਦੇ ਵਿੱਚ ਸਨੈਨ ਰੱਖੇ ਹੋਣ ਜਿਹੜੀ ਉੱਤੇ ਤੇਲੋ ਬਾਰੀ ਉਹਨੇ ਚੱਕ ਜਾ ਐਸ਼ਾ ਫਾਤਮਾ ਨੇ ਕਿ ਪਰੀਸ਼ਾ ਫਾਤਮਾ ਨੇ ਇੱਕ ਇਮਾਨ ਫਾਤਮਾ ਜੀ ਜੀ ਤੇ ਉੱਥੇ ਨਾ ਅੱਬੂ ਜਾਨ ਦੇ ਕਿਹਦੇ ਨੇ ਅਸੀਂ ਅਲੱਗ ਅਲੱਗ ਜਿਹੜੇ ਨਾ ਆਪਣੇ ਕੱਪੜੇ ਰੱਖਦੇ ਹੁੰਦੇ ਹਾਂ ਕੋਈ ਕਿਧਰੇ ਤਾਂ ਕੋਈ ਕਿਧਰੇ ਅੱਮੀ ਜਾਨ ਨੇ ਜਿਹੜੇ ਕੱਪੜੇ ਨੇ ਸਾਰਿਆਂ ਨੂੰ ਡੱਬੇ 'ਚ ਇਸ ਤਰ੍ਹਾਂ ਪੈਕ ਕਰਕੇ ਨਾ ਅਤੇ ਉਸ ਡੱਬੇ ਦੇ ਵਿੱਚ ਰੱਖਦੇ ਸੀਗੇ
चलो जी इस तरह खराब नहीं होंगे बिल्कुल उस तरह जेड़ा ना पैर हां ज़िप दे दो उधर लो जी ओके हो गया ਇਹ ਬੈਗ ਭਰਿਆ ਗਿਆ ਇਹ ਜੀ ਹੁਣ ਕੱਢਾਂਗੇ ਆਪਾਂ ਸਰਦੀਆਂ 'ਚ ਇਸ ਡੱਬੇ ਦੇ ਵਿੱਚੋਂ ਹੁਣ ਰੱਖਿਆ ਜਾ ਰਿਹਾ ਤੇ ਸਰਦੀਆਂ 'ਚ ਇੱਥੋਂ ਕੱਢ ਲਵਾਂਗੇ ਜੀ ਜੀ ਤੇ ਵਾਪਸ ਜੀ ਇੱਥੇ ਸੂਟ ਹੀ ਅਮੀਜਾਨ ਨੇ ਜੋੜਤੇ ਤਾਂ ਉਦੋਂ ਮੇਰੇ ਕੋਲ ਨਹੀਂ ਰਿਹਾ ਗਿਆ ਮੈਂ ਤਾਂ ਬਾਈ ਜੀ ਕੱਪੜੇ ਚੇਂਜ ਕਰਕੇ ਦੇਖੇ ਨੇ ਮਾਸ਼ਾਅੱਲਾ ਜੀ ਚੈੱਕ ਕਰੋ ਤੁਸੀਂ ਦੱਸਣਾ ਕਮੈਂਟ 'ਚ ਕਿਹੋ ਜਿਹੇ ਲੱਗ ਰਹੇ ਨੇਗੇ ਮੈਨੂੰ ਇਹ ਥੱਲੇ ਉਹ ਜੀਨ ਵਾਲੀ ਪੈਂਟੀ ਤੇ ਉੱਤੇ ਸ਼ਰਟ ਇਹ ਮੇਰੀ ਯਕੀਨ ਕਰ ਤੁਸੀਂ ਸਾਰੇ ਗਿਫਟਾਂ ਮੈਨੂੰ ਜ਼ਿਆਦਾ ਪਸੰਦ ਆਇਆ ਵਾਲੀ ਆਈ ਮਾਸ਼ਾਅੱਲਾ ਦੂਸਰੇ ਗਿਫਟ ਪਿਆਰੇ ਸੀ ਲੇਕਿਨ ਉਹਨਾਂ ਸਾਰਿਆਂ ਨੂੰ ਜ਼ਿਆਦਾ ਮੈਨੂੰ ਇਹ ਪਿਆਰੇ ਲੱਗੇ ਨੇਗੇ ਵੈਸੇ ਮੈਂ ਸੋਚਦਾ ਰਿਹਾ ਸੀਗਾ ਕਿ ਪੈਂਟ ਵੀ ਸਰਦੀਆਂ ਦੀ ਹੈਗੀ ਸ਼ਰਟ ਵੀ ਸਰਦੀਆਂ ਦੀ ਲੇਕਿਨ ਨਾ ਬਰੀਕ ਕਪੜਾ ਹੈਗਾ ਇਹ ਗਰਮੀਆਂ 'ਚ ਪਾਇਆ ਜਾ ਸਕਦਾ ਤੇ ਸਰਦੀਆਂ 'ਚ ਆਸਾਨੀ ਨਾਲ ਲੇਕਿਨ ਪੈਂਟ ਜਿਹੜੀ ਇਹਦੀ ਨਾ ਕੁਆਲਿਟੀ ਬੜੀ ਆਈਦੀ ਹੈਗੀ ਇੱਕ ਨੰਬਰ ਪੈਂਟ ਹੈਗੀ ਤੇ ਬਾਕੀ ਸ਼ਰਟ ਜਿਹੜੀ ਹੈ ਇਸ ਨਾਲ ਵੀ ਜ਼ਬਰਦਸਤ ਹੈਗੀ ਬਿਲਕੁਲ ਮੁਲਾਇਮ ਮੁਲਾਇਮ ਕਪੜਾ ਹੈਗਾ ਤੇ ਮੈਂ ਜੀ ਇੱਥੇ ਸ਼ੌਪ ਤੇ ਆ ਗਿਆ ਅੱਗੇ ਕਿਉਂਕਿ ਅੰਮੀ ਜਾਨ ਜਿਹੜੀਆਂ ਨੇ ਇੱਕ ਦੋ ਮਹੱਲੇ ਦੇ ਥੁਆਂਟੀਆਂ ਆਈਆਂ ਨੇ ਉਹਨਾਂ ਨੂੰ ਕੱਪੜੇ ਦਿਖਾ ਰਹੀਆਂ ਨੇ ਜਿਹੜੇ ਕੱਲ ਅਸੀਂ ਲੈ ਕੇ ਆਏਗੇ ਅੱਜ ਇਨਸ਼ਾਅੱਲਾ ਤਾਲਾ ਵੇਂਦਾ ਕਿ ਸੇਲ ਹੋ ਜਾਣਗੇ ਅਗਰ ਅੱਜ ਸੇਲ ਹੋ ਗਿਆ ਤਾਂ ਫਿਰ ਇਨਸ਼ਾਅੱਲਾ ਤਾਲਾ ਔਰ ਲੈ ਆਵਾਂਗੇ ਸਵੇਰ ਹੀ ਜਾਣਾ ਪਵਣਾ ਹੈਗਾ ਫਿਰ ਸਵੇਰ ਫੈਸਲਾਬਾਦ ਕੱਲ ਵਾਲੀ ਥਕਾਵਟ ਵਾਲੀ ਤੱਕ ਹੈਗੀ ਲੇਕਿਨ ਕੋਈ ਨਹੀਂ ਅਗਰ ਡੇਲੀ ਵਿਕਦੇ ਰਹਿਣ ਕੋਈ ਨਹੀਂ ਮਸਲਾ ਚਲੇ ਗਏ ਕਰਾਂਗੇ ਤੇ ਉਧਰੋਂ ਅੰਕਲ ਮਿਸਤਰੀ ਹਾਲੀ ਤੱਕ ਤਾਂ ਨਹੀਂ ਆਏ ਨੇਗੇ ਲੇਕਿਨ ਅੱਜ ਅਗਰ ਉਹ ਆ ਵੀ ਗਏ ਨਾ ਤੇ ਪਹਿਲੇ ਆ ਰੋੜੀ ਜਿਹੜੀ ਸਾਰੀ ਹਟਾ ਕੇ ਲੇਵਲ ਕਰਨੀ ਪੈਣੀ ਜਗ੍ਹਾ ਲੇਵਲ ਕਰਕੇ ਉਸ ਤੋਂ ਬਾਅਦ ਇਹਦੇ ਤੇ ਨਾ ਉਹ ਮਟੀਰੀਅਲ ਲੱਗਣਾ ਹੈਗਾ ਸਾਰਾ ਲੇਕਿਨ ਉਹ ਬਾਕੀ ਜਿਹੜੀ ਬਜਰੀ ਵਗੈਰਾ ਲੈ ਆਣੀ ਹੈਗੀ ਆ ਸੀਮੈਂਟ ਉਹ ਮੈਂ ਅੱਜ ਸੈਕਿੰਡ ਟਾਈਮ ਹੀ ਲੈ ਕੇ ਆ ਜਾਵਾਂਗਾ ਤੇ ਜਿਵੇਂ ਅੰਕਲ ਮਿਸਤਰੀ ਆਉਂਦੇ ਨੇ ਫਿਰ ਜਾ ਕੇ ਲੈ ਆਵਾਂਗਾ ਇੱਕ ਵਾਰੀ ਉਹ ਆ ਜਾਵਣ ਬਸ ਤਕਰੀਬਨ 1 ਵਜ ਗਿਆ ਹੈਗਾ ਅਸਲ ਤੇ ਉਹਨਾਂ ਨੇ ਵੀ ਥੋੜਾ ਸਫ਼ਰ ਤੇ ਜਾਣਾ ਸੀ ਦਵਾਈ ਲਵਣ ਇਸ ਵਜ੍ਹਾ ਤੋਂ ਇਤਨੀ ਲੇਟ ਹੋ ਗਈ ਲੇਕਿਨ ਕੋਈ ਨਹੀਂ ਆ ਜਾਂਦੇ ਨੇਗੇ ਸਫ਼ਰ ਦੇ ਵਿੱਚ ਫਿਰ ਟਾਈਮ ਤਾਂ ਲੱਗ ਹੀ ਜਾਂਦਾ ਹੁਣ ਕੱਲ੍ਹ ਮੈਂ ਇੱਥੋਂ ਕੀ ਸੋਚ ਕੇ ਗਿਆ ਸੀ ਦੁਪਹਿਰ ਟਾਈਮ ਵਾਪਸ ਆਵਾਂਗਾ ਲੇਕਿਨ ਰਾਤ ਹੋ ਗਈ ਉਦੋਂ ਆਉਂਦੇ ਆਉਂਦਿਆਂ ਕੋਈ ਨਹੀਂ ਆ ਜਾਂਦੇ ਨੇਗੇ ਤੇ ਇਹ ਅੰਕਲ ਆਪਤ ਆਏ ਨਾ ਤੇ ਉਹਨਾਂ ਕੋਲੋਂ ਹੀ ਅੰਦਰ ਨਾ ਇੱਕ ਬੋਰਡ ਲਗਵਾਉਣਾ ਹੈਗਾ ਆਪਣੇ ਫ੍ਰੀਜ਼ਰ ਵਾਸਤੇ ਫ੍ਰੀਜ਼ਰ ਜਦੋਂ ਦਾ ਲੈਣ ਦਾ ਚਲਾ ਕੇ ਦੇਖਿਆ ਹੀ ਨਹੀਂ ਹੈਗਾ ਚਲੋ ਉਹ ਉਹਨਾਂ ਨੂੰ ਚਲਾ ਕੇ ਦੱਸਦੇ ਤਾਂ ਸਹੀ ਕਿਸ ਤਰ੍ਹਾਂ ਕੂਲਿੰਗ ਵਗੈਰਾ ਕਰ ਰਿਹਾ ਅੱਲਾ ਨਾ ਕਰੇ ਕੋਈ ਮਸਲਾ ਵੀ ਹੁੰਦਾ ਫ੍ਰੀਜ਼ਰ ਨੂੰ ਚਲੋ ਉਹਨਾਂ ਨੂੰ ਦੱਸੀਏ ਤਾਂ ਨਾ ਫ੍ਰੀਜ਼ਰ ਦੇ ਵਿੱਚ ਬੋਤਲਾਂ ਵਗੈਰਾ ਰੱਖ ਦਿੰਨੇ ਆਗੇ ਬਾਕੀ ਫ੍ਰਿਜਾਂ 'ਚ ਉਹ ਹੀ ਜਿਵੇਂ ਅੱਗੇ ਠੰਡੀਆਂ ਕਰਦੇ ਹੁੰਦੇ ਸੀ ਹਾਲਾਂਕਿ ਅੱਗੇ ਇੰਤਜ਼ਾਰ ਸੀਗਾ ਕਦੋਂ ਅਸੀਂ ਲਵਾਂਗੇ ਤੇ ਹੁਣ ਸਾਡੇ ਕੋਲ ਚਲਾਇਆ ਨਹੀਂ ਜਾ ਰਿਹਾ ਮੇਨ ਜਿਹੜੀ ਟੈਨਸ਼ਨ ਹੈ ਕਿ ਬੋਰਡ ਲੱਗ ਜਾਵੇ ਬਿਜਲੀ ਵਾਲਾ ਇਹ ਵਾਲਾ ਬੋਰਡ ਜਿਹਾ ਨਿਕਲਵਾ ਕੇ ਨਾ ਇੱਥੇ ਛੋਟਾ ਲਗਵਾ ਲਵਾਂਗੇ ਜਿਹਦੇ 'ਚ ਉਹ ਇਹਦੇ ਜਿਹੜਾ ਨਾ ਸੋਚ ਲੱਗ ਜਾਵੇਗਾ ਇਹ ਵਾਲਾ ਸੋਚ ਹੈਗਾ ਤੇ ਇਹਨਾਂ ਇੱਥੇ ਲੱਗਣਾ ਨਹੀਂ ਹੈਗਾ ਦੇਖੋ ਨਾ ਇਸ ਤਰ੍ਹਾਂ ਵੀ ਲਾ ਸਕਨੇ ਆ ਇਹਦੇ ਕੋਈ ਸ਼ੂ ਮਿਲਦੇ ਲੇਕਿਨ ਸ਼ੂ ਨੂੰ ਬਿਹਤਰ ਅਸੀਂ ਨਾ ਬੋਰਡ ਹੀ ਲਗਵਾਵਾਂਗੇ ਉਦੋਂ ਅੰਕਲ ਹੋਰਾਂ ਚੈੱਕ ਕਰਾ ਲਵਾਂਗੇ ਅਗਰ ਤਾਰ ਵਗੈਰਾ ਵਿੱਚ ਚੇਂਜ ਕਰਨੀ ਉਹਨੂੰ ਕਿਉਂਕਿ ਜਿਹੜੀ ਅਸੀਂ ਨਵੀਂ ਲਾਲ ਤਾਰ ਲਗਵਾਈ ਕਮਜ਼ੋਰ ਤਾਰ ਹੈਗੀ ਜੇ ਅਗਰ ਫ੍ਰੀਜ਼ਰ ਨੂੰ ਕੋਈ ਮਸਲਾ ਨਾ ਬਣੇ ਉਹਨਾਂ ਪਹਿਲੇ ਇਜਾਜ਼ਤ ਲਵਾਂਗੇ ਉਸ ਤੋਂ ਬਾਅਦ ਫਿਰ ਇੱਥੇ ਫ੍ਰੀਜ਼ਰ ਚਲਾਵਾਂਗੇ ਅਗਰ ਤਾਰਾਂ ਵਗੈਰਾ ਚੇਂਜ ਕਰਨੀਆਂ ਵੀ ਉਹ ਵੀ ਇਹ ਅੰਕਲ ਜਿਹੜੇ ਨੇ ਆਬਦ ਇਹ ਹੀ ਚੇਂਜ ਕਰ ਦੇਵਣਗੇ ਜਿਨ੍ਹਾਂ ਨੇ ਫਰਸ਼ ਲਾਉਣਾ ਹੈਗਾ ਉਹੀ ਆਪਣੇ ਨਾਲ ਨਾਲ ਤਾਰਾਂ ਵਗੈਰਾ ਕੋਈ ਚੇਂਜਿੰਗ ਵਗੈਰਾ ਕਰਨੀ ਕਿਉਂਕਿ ਨਾਲ ਇਲੈਕਟ੍ਰੀਸ਼ੀਅਨ ਵੀ ਨੇਗੇ ਤੇ ਕੋਈ ਨਹੀਂ ਇਨਸ਼ਾਅੱਲਾ ਤਾਂ ਲਾਉਂਦੇ ਨੇਗੇ ਫਿਰ ਦੇਖਣੇ ਆਗੇ ਫ੍ਰੀਜ਼ਰ ਵੀ ਅੱਜ ਚਾਲੂ ਕਰਵਾਉਣਾ ਹੈਗਾ ਅਤੇ ਬਾਕੀ ਇਹਨਾਂ ਦਾ ਹੀ ਕੰਮ ਇਨਸ਼ਾਅੱਲਾ ਤਾਂ ਸ਼ੁਰੂ ਕਰਨੇ ਆਗੇ ਅਤੇ ਦੁਪਹਿਰ ਦਾ ਟਾਈਮ ਹੈ ਗਰਮੀ ਬਹੁਤ ਜ਼ਿਆਦਾ ਅਸੀਂ ਗਲੀ 'ਚ ਨਜ਼ਰ ਮਾਰੋ ਕੋਈ ਕੋਈ ਹੋਵੇਗਾ ਬਿਲਕੁਲ ਖਾਮੋਸ਼ੀ ਖਾਮੋਸ਼ੀ ਹੈ ਯਾਰ ਦੋਸਤ ਰਲ ਕੇ ਘੁੰਮਦੇ ਫਿਰਦੇ ਨੇਗੇ ਇੱਥੇ ਕਿਧਰੇ ਕਿਧਰੇ ਕੋਈ ਕੋਈ ਤਾਂ ਨਜ਼ਰ ਆਵੇਗਾ ਲੇਕਿਨ ਸਕੂਨ ਬਹੁਤ ਹੈ ਖਾਮੋਸ਼ੀ ਬਹੁਤ ਹੈ ਨਹੀਂ ਕਰਦਾ ਦਿਲ ਕਰਦਾ ਇੱਥੇ ਬੰਦਾ ਸਕੂਨ ਨਾਲ ਸੋ ਜਾਵੇ ਅੱਗੇ ਗੰਜਾ ਹੋ ਗਿਆ ਤੇਰਾ ਤਾਂ ਰਹਿੰਦਾ ਹੀ ਹੋ ਜਾਣਾ ਪਰ ਵੱਜ ਜਾ ਘਰ ਜਾ ਕੇ ਸੋ ਜਾ ਦੁਪਹਿਰ ਦਾ ਟਾਈਮ ਹੈ ਵਾਲ ਆਉਣੇ ਸ਼ੁਰੂ ਹੋ ਗਏ ਨੇ ਹੈ ਚੱਲ ਵੱਜ ਜਾ ਅਗਲੇ ਦਿਨ ਇਹਨੇ ਨਾ ਬੜੀ ਸ਼ੈਤਾਨੀ ਕੀਤੀ ਇਹਨੇ ਉਹ ਉੱਥੇ ਬੇਰ ਨੂੰ ਵੱਟਾ ਮਾਰਤਾ ਸੀ ਸੁਬਹਾ ਸੁਬਹਾ ਇਹਨੇ ਹੀ ਮਾਰਿਆ ਸੀ ਉਸ ਦਿਨ ਅਤੇ ਉਹ ਅੰਕਲ ਜੇ ਬੇਰ ਦੇ ਮਾਲਕ ਸੀ ਉਹ ਮੇਰੇ ਪਿੱਛੇ ਪੈ ਗਏ ਕਹਿੰਦੇ ਤੂੰ ਇਹ 'ਚ ਇਹਨਾਂ ਨੇ ਵੱਡਾ ਫਿਰਦਾ ਸਮਝਾ ਨਹੀਂ ਸਕਦਾ ਮੈਂ ਕਿਹਾ ਅੰਕਲ ਮੇਰਾ ਕਸੂਰ ਕੀ ਹੈਗਾ ਮੈਂ ਤਾਂ ਵਿਲਾਗ ਬਣਾ ਰਿਹਾ ਸੀ ਕੋਲ ਖਲੋ ਕੇ ਅਤੇ ਇਹਨਾਂ ਨੇ ਵੱਟਾ ਮਾਰਤਾ ਵੱਟਾ ਮਾਰ ਕੇ ਭੱਜ ਗਿਆ ਬੇਰੀ ਨੂੰ ਉਹਨਾਂ ਬੇਰ ਹੀ ਬਹੁਤ ਲੱਗੇ ਹੋਏ ਸੀਗੇ ਅਗਲੇ ਦਿਨ ਫਸਟ ਟਾਈਮ ਕਿ ਤੁਸੀਂ ਵਿਲਾਗ ਦੇਖਿਆ ਹੀ ਹੋਣਾ ਹੈਗਾ ਚਲੋ ਠੀਕ ਹੈ ਬਾਕੀ ਗੱਲਾਂ ਬਾਤਾਂ ਤਾਂ ਆਉਂਦੀਆਂ ਰਹਿਣੀਆਂ ਨਹੀਂ ਅਗਰ ਗੱਲਾਂ 'ਤੇ ਆ ਜਾਈਏ ਤਾਂ ਵਿਲਾਗ ਪਤਾ ਨਹੀਂ ਕਿੰਨਾ ਲੰਮਾ ਚੌੜਾ ਬਣ ਜਾਵੇ ਲੇਕਿਨ ਇਹ ਵਾਲਾ ਵਿਲਾਗ ਟਾਈਮੋ ਟਾਈਮ ਮੈਂ ਅਪਲੋਡ ਕਰਨਾ ਅਗੇ ਫਿਰ ਇਨਸ਼ਾਅੱਲਾ ਤਾਲਾ ਜਿਹਾ ਅੱਗੇ ਦੀ ਰੂਟੀਨ ਹੈ ਤੁਹਾਡੇ ਨਾਲ ਅਗਲੇ ਵਿਲਾਗ ਸ਼ੇਅਰ ਕਰਾਂਗੇ ਇਹ ਜੇ ਆਪਣਾ ਵਿਲਾਗ ਆਉਂਦਾ ਤਾਂ ਖਤਮ ਦਾ ਨੋਸ਼ਾ ਲੱਗੇ ਲਾਜ਼ਮੀ ਆਪਣੇ ਚੈਨਲ ਸਬਸਕ੍ਰਾਈਬ ਕਰ ਲੈਣਾ ਵੀਡੀਓ ਲਾਈਕ ਕਰ ਲੈਣਾ ਕਿ ਦੋਸਤਾਂ ਰਿਸ਼ਤੇਦਾਰਾਂ ਸ਼ੇਅਰ ਵੀ ਕਰ ਲੈਣਾ ਓਕੇ ਥੈਂਕਸ ਫੋਰ ਵਾਚਿੰਗ ਐਂਡ ਅੱਲਾ ਹਾਫਿਜ਼